ਹੁੱਲ ਤੇ ਸਲੋ ਨਾ ਕਰੀ ਮਾੜਾ ਜਿਹਾ ਖਿੱਚ ਕੇ ਜਾਣੀ ਚਲੀ ਜਾਂਦਾ ਹਵਾ ਨਹੀਂ ਇੱਥੇ ਆ ਜਾਓ ਪਹਿਲਾਂ ਤਾਂ ਬਈ ਇਸ ਵਾਰ ਕਿਹੜੀ ਗਣੀਆਂ ਮੈਨੂੰ ਤਾਂ ਨਿੱਕੀ ਜਿਹੀ ਜਗ੍ਹਾ ਤੇ ਫਸਾ ਗਿਆ ਬੰਦਾ ਨਹੀਂ ਬਈ ਹੁਣ ਤਾਂ ਤਕਰੀਬਨ ਉਤਰਾਂ ਗਈ ਸਾਰੀਆਂ ਬਸ ਕੋਈ ਨਾ ਚੱਲ ਕੋਈ ਚੱਕਰ ਦਵਾਲੀ ਆ ਜਾ ਬਿੱਲੋ ਆਇਆ ਅੱਛਾ ਦੀ ਨੌਕਰੀ ਦੀ ਉਹ ਆਪਾਂ ਤਾਂ ਕੰਮ ਹੀ ਪਹਿਲਾਂ ਬੇਸੀ ਦੇ ਵਿੱਚ ਹੀ ਆ ਆਪਾਂ ਹੋਰ ਕਿੱਧਰ ਜਾਣਾ ਚਲੋ ਟਰੱਕ ਵਾਲਾ ਜੋ ਉੱਧਰ ਨਿਕਲ ਗਿਆ ਉੱਧਰ ਕਰੀ ਜਾਣਗੇ ਬੇਸੀ ਚ ਬੈਨ ਕਰਦੇ ਆ ਦੇਖ ਚੈੱਕ ਉੱਤਰ ਕੇ ਬਈ ਸਾਰਾ ਜੰਮਿਆ ਗਿਆ ਤਾਂ ਆਰਾਮ ਨਾਲ ਹੀ ਆਏ ਉਹ ਗੱਡੀ ਕੋਲ ਤਾਂ ਜਾਇਆ ਬਾਅਦ ਕਾਫੀ ਅੜੀਆਂ ਪਵਾਈਆਂ ਨਾ ਬਹੁਤ ਜਗ੍ਹਾ ਖੱਚਾ ਲੱਗਦਾ ਬਈ ਟਰੱਕ ਨਾਲ ਹੀ ਰਲ ਗਿਆ ਵੇਲੇ ਪ੍ਰੋਬਲਮ ਤਾਂ ਬਾਈ ਕੋਈ ਹੈ ਹੀ ਨਹੀਂ ਸੀਗੀ ਉਹ ਮੂਹਰੇ ਵੈਨ ਵਾਲਾ ਮੁੰਡਾ ਪਤਾ ਨਹੀਂ ਕਿਆ ਫਸਾ ਕੇ ਖੜੇ ਹਾਂ ਬਈ ਉਹ ਬਾਜ ਵਾਲੇ ਕੱਢਿਆ ਕੰਡਾ